ਰਹਿਮਤਦਾਰੀ ਪਾ ਖੁਦਾਯਾ ਬਾਗ ਸੁਖਾ ਕਰ ਹਰਿਆ ਬੂਟਾਂ ਆਸ ਮੈਦ ਮੇਰੀ ਦਾ ਕਰ ਦੇ ਹਰਿਆ ਪਰਿਆ ਮਿੱਠਾ ਮੇਵਾ ਬਖਸ਼ ਦੇਹਾ ਕੁਦਰਤ ਦੀ ਕਤਿ ਸ਼ੀਰੀ ਜੋ ਖਾਵੇ ਰੋਗ ਉਸਦਾ ਜਾਵੇ ਦੂਰ ਹੋਵੇ ਦਿਲ ਗੀਰੀ ਸਦਾ ਬਹਾਰ ਦਈ ਇਸ ਭਾਗੇ ਕਦੀ ਖਿਜ਼ਾਨਾ ਆਵੇ ਹੋ ਹੁਣ ਫੈਜ਼ ਹਜ਼ਾਰਾਂ ਤਾਈ ਹਰ ਭੁੱਖਾ ਫਲ ਖਾਵੇ ਅਵਲ ਹਾਮਦ ਸੁਣਾਈ ਲਾਹੀ ਜੋ ਮਾਲਕ ਹਰ ਹਰ ਦਾ ਉਸ ਦਾ ਨਾਮ ਚਿਤਾਰਨ ਵਾਲਾ ਹਰ ਮੈਦਾਨ ਨਾ ਹਰ ਦਾ ਆਪ ਮਕਾਨੋਂ ਖਾਲੀ ਉਸ થી ਕੋਈ ਮਕਾਨ ਨਾ ਖਾਲੀ ਹਰ ਵੇਲੇ ਹਰ ਚੀਜ਼ ਮੁਹੰਮਦ ਰਖਦਾ ਨਿਤ ਸਮਹਲੀ ਬਾਦਸ਼ਾਹਾਂ ਦੀ ਪੀਖ ਮੰਗਾਵੇ ਤਖਤ ਬਹਾਵੇ ਕਾਹੀ ਕੁਝ ਪਰਵਾਹ ਨਹੀਂ ਕਰ ਉਸ ਦੇ ਦਾਇੰਬੇ ਪਰਵਾਹੀ ਮਾਂ ਪਿਓ ਦੀ ਬੇਫੁਰਮਾਨੀ ਜੋ ਬੇਟਾ ਨਿਤ ਕਰਦਾ ਫਰਜੰਦੀ ਦਾ ਪਿਆਰ ਨਾ ਰਹਿਦਾ ਆਖਣ ਕਿਵੇਂ ਨਾ ਮਰਦਾ ਦੋਸਤ ਯਾਰ ਕਿਸੇ ਦਾ ਇੱਕ ਦਿਨ ਆਦਰ ਪਾ ਨਾ ਹੋਵੇ ਫੇਰ ਉਹ ਮੁੱਖ ਵਿਖਾਂਦਾ ਨਹੀਂ ਯਾਰੀ ਥੀ ਹੱਥ ਤੋਵੇ ਵਾਵਾ ਸਾਹਿਬ ਬਖਸ਼ਣ ਹਾਰਾ ਤੱਕ ਤੱਕ ਏਡ ਗੁਨਾਹ ਇੱਜ਼ਤ ਰਿਜ਼ਕ ਨਾ ਖਸੇ ਸਾਡਾ ਦੇਂਦਾ ਫੇਰ ਪਨਾਹ ਮੈਂ ਅੰਨਾ ਤੇ ਤਿਲਕਣ ਰਸਤਾ ਕਿਉਂ ਕਰ ਰਹੇ ਸੁਮਾਲਾ ਤੱਕੇ ਦੇਵਣ ਵਾਲੇ ਬਹੁਤੇ ਤੂੰ ਹੱਥ ਪਕੜਨ ਵਾਲਾ ਜਿਸ ਜਾਈ ਵਿੱਚ ਮਤਲਬ ਹੋਵੇ ਮਰਦ ਪੁਚਾਵਣ ਖਲਿਆ ਮਿਲਣ ਮੁਰਾਦਾਂ ਮੰਗਤਿਆਂ ਨੂੰ ਮਰਦਾਂ ਦੇ ਦਰ ਮੱਲਿਆਂ ਹੁੰਦੇ ਬੰਦ ਖਲਾਸਤਾਬੀ ਮਰਦ ਪਾਉਣ ਜਦ ਜਾਮਨ ਤਨ ਨਸੀਬੋ ਦੇ ਜਿਸ ਫੜਿਆ ਮਰਦਾਂ ਸੰਦਾ ਦਾ ਮੇਨਾ ਮਰਦ ਮਿਲੇ ਤਾਂ ਦਰਦ ਨਾ ਛੋੜੇ ਔਗਣ ਵੀ ਗੁਣ ਕਰਦਾ ਕਾਮਲ ਲੋਕ ਮੁਹੰਮਦ ਬਖਸ਼ ਲਾਲ ਬਣਾਣ ਪੱਥਰ ਦਾ ਦਰਦ ਲਗੇ ਤਾਂ ਹਾਏ ਨਿਕਲੇ ਕੋਈ ਨਾ ਰਹਿਦਾ ਝਰ ਕੇ ਦਿਲ ਵਰ ਆਪਣੇ ਦੀ ਗੱਲ ਕੀਜੇ ਹੋਰਾਂ ਨੂੰ ਮੂੰਹ ਧਰ ਕੇ ਜਿਸ ਵਿੱਚ ਗੁਜੀ ਰਾਮ ਜਨਾ ਹੋਵੇ ਦਰਦਮੰਦਾਂ ਦੇ ਹਾਲੋਂ ਬੇਤਰ ਚੁੱਪ ਮੁਹੰਮਦ ਬਖਸ਼ ਸੁਖ ਨ ਜੇ ਨਾਲੋਂ ਦਰਦਮੰਦਾਂ ਦੇ ਸੁਖ ਨੂੰ ਮੁਹੰਮਦ ਦੇਣ ਗਵਾਹੀ ਹਾਲੋਂ ਜਿਸ ਪੱਲੇ ਫੁੱਲ ਬੱਦੇ ਹੋਵਣ ਆਵੇ ਬੂਰ ਮਾਲੋਂ ਕਤਰਾ ਵਾਂਜ ਪਿਆਦਰ ਆਵੇ ਤਾਂ ਹੋ ਕੌਣ ਕਹਾਵੇ ਜਿਸਨੇ ਆਪਣਾ ਆਪ ਗਵਾਇਆ ਆਪੋ ਹੋਵਣ ਜਾਵੇ ਕੀ ਕੁਝ ਬਾਤ ਇਸ਼ਕ ਦੀ ਦੱਸਾਂ ਕਦਰ ਨਾ ਮੇਰਾ ਪਾਈ ਇਹ ਦਰਿਆ ਅੱਗੀ ਦਾ ਵਗਦਾ ਜਿਸ ਦਾ ਆਲਾਂਗਨ ਕਾਈ